एक लड़ाई लड़ती आ रही है जेडे की 20-20 रिफरेंडम ते कुछ एक जेडे आईएसआई दे इशारियां दे मैं कहूंगा कि आईएसआई दे पालतू डॉग्स जेडे आ गए आ जेडा दिए कि देश की एकता और अखंडता नू खराब करने की कोशिश कर रहे जिवें कि गुरबंत पान सिंह पन्नू जिन्हां नू असीं अत्तवादी घोषित कराने संबंधी समय समय से केंद्र सरकार नू कैप्टन सरकार नू असीं पत्र लिखे सी अज असीं धन्नवाद करदे आ केंद्र सरकार दा कैप्टन अमरिंदर सिंह दा डीजीपी दिनकर गुप्ता जी दा जिन्हां ने कि गुरबंत पान सिंह पन्नू बदावा सिंह बब्बर समेत नौ जिहड़े गलत बयानबाजी करदे सी देश दा माहौल खराब करदे सी अत्तवादी ऐलान किया है हुण असीं सरकार तों मंग करदे आ कि इन्हां नूं जल्द तों जल्द क्योंकि जिहड़े देशां च बैठे लगभग सारे देशां नाल साडीआं संधियां ने इन्हां नूं जल्द तों जल्द जिहड़ा इंडिया च लिया जाए गुरबंत पान सिंह पन्नू लियाण दा जिहड़ा वी खर्चा आएगा असीं शिवसेना हिंद वल्लों खर्चे नूं चक्कण नूं तैयार आ जिहड़ा वी एजेंसी दा खर्चा आएगा अकाली दल बीजेपी किसी सपोर्ट नहीं करते साडा धार्मिक संगठन है और देश की एकता और अखंडता नूं तोड़न दी जिहड़ी गल करदे ने ओह असीं करदे आ जी कई शिवसेना दे वी तां तुहाडे आगू ऐ गलत वीडियो पाने जिस तरह अपना भानू प्रताप हो गया दिखा दो जी सिख समाज या मुस्लिम समाज या हिंदू समाज के खिलाफ की है हम सूरी साहब की गल्लां कर सूरी साहब ने कहा उस गल मीडिया ने तोड़ मरोड़ के पेश किया उन्होंने कहा कि 2% लोग ने 2% सिख ने जेडे कि खालिस्तान नू हमायत करदे आ बाकी सारे कोई नहीं जानदे हुण मैं पुछना चाहना मैं गल करदा खालिस्तान दी पहली गल ते कदे बनना नहीं पर वर्ल्ड दे किसे हिस्से च मन गया मतलब इन्हां दी गल ते फुल चढ़ा दिंदे खालिस्तान बन गया कि हेमकुंड साहब कि हजूर साहब कि मणिकरण साहब कि पटना साहब ये लोग वीजे लैके जाणगे या जिहड़े साडे सिख भरा कलकत्ते च सैटल ने यूपी च सैटल ने कलकत्ते च जिन्हां ने खेती है यूपी दे साडे सिख भरा कर रहे ने कि ओह अपने रिश्तेदार नूं वीजे लैके आणगे इह सिर्फ और सिर्फ जिवें सरदार मान पहलां करदे सी जिहड़े आईपीएस सीगे रिटायर जिहड़ा नौकरी छड्ड के आ राजनीति च कुद्दे सीगे उहनां ने सारी उमर खाली 20 अपना फंडां दी राजनीति कीती है ते जिवें पन्नू वर्गे वी सिर्फ और सिर्फ फंड्स लैण लई विदेशां च साडे जिहड़े एनआरआईज ने हुण भोले वाले एनआरआईज नूं गुमराह करके फंड लैण दी गल करदे सिख कौम महान कौम होई है हुण चीन दे विच जिहड़ा मुकाबला होया मेरा दिल तों सलूट है उस आर्मी दे शहीद ते जिहने 12 चीनियां नूं मारिया इह लोक तां उहनां नूं बदनाम कर रहे आ कोई सच्चा सिख खालिस्तान दी गल नहीं करदा ਤੁਸੀਂ ਇਹ ਗੱਲ ਕਹਿੰਦੇ ਹੋ ਸੱਚਾ ਸਿੱਖ ਖਾਲਿਸਤਾਨ ਦੀ ਗੱਲ ਨਹੀਂ ਕਰਦਾ ਪਰ ਜਿਹੜੇ ਬਿਆਨ ਕਈ ਆ ਚੁੱਕੇ ਨੇ ਜਥੇਦਾਰ ਵੱਲੋਂ ਵੀ ਬਿਆਨ ਆਇਆ ਸੀ ਕਿ ਹਰ ਸਿੱਖ ਖਾਲਿਸਤਾਨ ਦੀ ਦੇਖੋ ਜਥੇਦਾਰ ਸਾਹਿਬ ਨੇ ਹੁਣ ਪਤਾ ਨਹੀਂ ਅਕਾਲੀ ਦਲ ਦੀ ਝੋਲੀ ਤੋਂ ਜਥੇਦਾਰ ਸਾਹਿਬ ਨਿਕਲਦੇ ਮੈਂ ਉਸ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ ਉਹਨਾਂ ਨੇ ਕਿਸ ਮੋਟਿਵ ਨਾਲ ਕਿਉਂ ਇਦਾਂ ਦਾ ਬਿਆਨ ਦਿੱਤਾ ਜਿਹੜਾ ਕਿ ਨਹੀਂ ਦੇਣਾ ਚਾਹੀਦਾ ਸੀ ਕਿਉਂਕਿ ਅਸੀਂ ਲੋਕ ਮੈਂ ਮੇਰੇ ਸਮੇਤ ਜਿਹਦੇ ਹਿੰਦੂ ਭਰਾ ਨੇ ਜਿੰਨਾ ਅਸੀਂ ਸ਼੍ਰੀ ਮਦ ਭਗਵਤ ਗੀਤਾ ਦਾ ਸਤਿਕਾਰ ਕਰਦੇ ਹਾਂ ਉਹਨਾਂ ਹੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਕਰਦੇ ਹਾਂ ਜਿੰਨਾ ਹੀ ਮਾਤਾ ਨੈਣਾ ਦੇਵੀ ਮਾਤਾ ਚਿੰਤਪੁਰਨੀ ਮੇਰਾ ਵਿਸ਼ਵਾਸ ਹੈ ਉਹਨੇ ਸ਼੍ਰੀ ਦਰਬਾਰ ਸਾਹਿਬ 'ਚ ਮੇਰਾ ਸਾਹਿਬ ਇਨਸਾਫ ਆਪਣਾ ਵਿਸ਼ਵਾਸ ਹੈ ਪਰ ਇਹ ਜਾਣ ਬੁੱਝ ਕੇ ਸਾਨੂੰ ਜਿਹੜੇ ਤੋੜ ਮਰੋੜ ਕੇ ਇੱਦਾਂ ਦੀ ਗੱਲਾਂ ਕਰਦੇ ਆ ਕੁਛ ਗੱਲ ਮੈਂ ਕਹਿਣਾ ਚਾਹਾਂਗਾ ਸਾਰੀ ਮੀਡੀਆ ਨਹੀਂ ਪਰ 2-4% ਮੀਡੀਆ ਵੀ ਇੱਦਾਂ ਦੀ ਹੈਗੇ ਮੀਡੀਆ ਹਾਊਸ ਹੈਗੇ ਆ ਜਿਹੜੇ ਕਿ ਪੁਰਾਣੇ ਟੈਰਰਿਸਟਾਂ ਨੂੰ ਬਿਠਾ ਕੇ ਉਹਨਾਂ ਦੀਆਂ ਪ੍ਰੈਸ ਕਾਨਫਰੰਸਾਂ ਕਰਦੇ ਆ ਸਾਡੇ ਜ਼ਖਮਾਂ ਦੇ ਨਮਕ ਪਾਉਣ ਦੀ ਗੱਲ ਕਰਦੇ ਆ ਉਹਨਾਂ ਤੋਂ ਜਿਹੜਾ ਰਵਨੀਤ ਸਿੰਘ ਮਿੱਟੂ ਨੇ ਮੈਂਬਰ ਪਾਰਲੀਮੈਂਟ ਲੁਧਿਆਣਾ ਨੇ ਉਹਨਾਂ ਨੇ ਬੜੀ ਵਧੀਆ ਮੰਗ ਰਖਾਈ ਸੀ ਕਿ ਇਹਨਾਂ ਨੂੰ ਚੈਨਲ ਬੰਦ ਕੀਤਾ ਜਾਵੇ ਤੇ 2-3 ਚੈਨਲਾਂ ਤੇ ਕਾਰਵਾਈ ਵੀ ਹੋਈ ਹੈ ਤੇ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਬਾਹਰ ਪੰਜਾਬੀ ਬੈਠੇ ਆ ਉਹ ਜਿਹੜੇ ਦੇਸ਼ ਨੂੰ ਤੋੜਨ ਦੀ ਗੱਲ ਕਰਦੇ ਆ ਕਿਹਾ ਸੂਰੀ ਸਾਹਿਬ ਨੇ ਜਿਹੜੇ ਉਸ ਸਰਿਆਮ ਜਿਹੜੀ ਹੈ ਅਸਲੇ ਦੀ ਗੱਲ ਕਹੀ ਸੀ ਬੰਦੂਕ ਵੀ ਲਹਿਰਾਈ ਸੀ ਕਿ ਉਹਨਾਂ ਨੇ ਇਹ ਉਹ ਨਹੀਂ ਹੈ ਜੀ ਉਹਨਾਂ ਨੇ ਉਹਨਾਂ ਵਾਲੀ ਗੱਲ ਨਹੀਂ ਉਹਨਾਂ ਨੇ ਇਹ ਕਿਹਾ ਸੀ ਜਦੋਂ ਸਾਡੇ ਕਦੋਂ ਗਿਆ ਸੀ ਸਮਝੋ ਸਾਡੇ ਪਹਿਲਾਂ ਬ੍ਰਿਗੇਡੀਅਰ ਗਗਨੇਜਾ ਸ਼ਹੀਦ ਹੁੰਦੇ ਆ ਆਰਐਸਐਸ ਦੇ ਲੀਡਰ ਸੀਗੇ ਅਮਿਤ ਸ਼ਰਮਾ ਹਿੰਦੂ ਤੱਕ ਦੇ ਸ਼ਹੀਦ ਹੁੰਦੇ ਆ ਸ਼ਿਵ ਸੈਨਾ ਦੇ ਦੁਰਗਾ ਗੁਪਤਾ ਸ਼ਹੀਦ ਹੁੰਦੇ ਆ ਫਿਰ ਸਾਡੇ ਇੱਕ ਸਾਥੀ ਹਰੀ ਮਹਾਜਨ ਤੇ ਹਮਲਾ ਹੁੰਦਾ ਆ ਉਹਦਾ ਸਾਥੀ ਸ਼ਹੀਦ ਕਰ ਦਿੱਤਾ ਜਾਂਦਾ ਹੈ ਹਰੀ ਮਹਾਜਨ ਦੀ ਲੱਤਾਂ ਤੇ 6 ਗੋਲੀਆਂ ਲੱਗੀਆਂ ਨੇ ਉਸ ਵੇਲੇ ਉਹਨਾਂ ਨੇ ਕਿਹਾ ਸੀ ਕਿ ਹਿੰਦੂਆਂ ਨੂੰ ਆਪਣੀ ਸਿਕਿਉਰਿਟੀ ਵਾਸਤੇ ਆਪਣੀ ਆਤਮ ਰੱਖਿਆ ਵਾਸਤੇ 40-50 ਹਜ਼ਾਰ ਦਾ ਮੋਬਾਈਲ ਤੋਂ ਇਲਾਵਾ ਇੱਕ ਅਸਲਾ ਲੈਣਾ ਚਾਹੀਦਾ ਹੈ ਤਾਂ ਕਿ ਅਸੀਂ ਆਤਮ ਸੁਰੱਖਿਆ ਆਪਣੀ ਕਰ ਸਕੀਏ ਇਹ ਚ ਕੋਈ ਗਲਤ ਗੱਲ ਨਹੀਂ ਕਹੀ ਇਹ ਗੱਲ ਪਹਿਲਾਂ ਇੱਕ ਸਿੰਘ ਜਥੇਦਾਰ ਨੇ ਵੀ ਕਹੀ ਸੀ ਅਸੀਂ ਕਹਿ ਦਈਏ ਜੋ ਆਗੂ ਰਹੇ ਨੇ ਬਲੂ ਸਟਾਰ ਦੇ ਵਿੱਚ ਵੀ ਆਗੂ ਰਹੇ ਨੇ ਉਹਨਾਂ ਨੇ ਵੀ ਇਹ ਗੱਲ ਕਹੀ ਸੀ ਘਰ ਘਰ ਅਸਲਾ ਹੋਣਾ ਚਾਹੀਦਾ ਆ ਉਹ ਸੀ ਨੂੰ ਤੁਸੀਂ ਕਿਹਾ ਮੰਨਦੇ ਉਸ ਤੋਂ ਬਾਅਦ ਆਤਵਾਦੀ ਕੌਣ ਲੱਗ ਪਈ ਸੀ ਸਾਰੀ ਕੌਮ ਦੇਖੋ ਤੁਸੀਂ ਅਸਲਾ ਚੱਕ ਕੇ ਨਿਰਦੋਸ਼ ਲੋਕਾਂ ਨੂੰ ਮਾਰੋਗੇ
ਉਹਨਾਂ ਨੂੰ ਅੱਤਵਾਦੀ ਕਵਾਂਗੇ ਆਪਣੀ ਰੱਖਿਆ ਲਈ ਅਸਲਾ ਰੱਖਣਾ ਕੋਈ ਗੁਨਾਹ ਨਹੀਂ ਹੈ ਅਸਲਾ ਲੈਣ ਲਈ ਕੋਈ ਤਾਂ ਦੋ ਨੰਬਰ 'ਚ ਜਿਹੜੀਆਂ ਸਲਟਾਂ ਰੱਖਦੇ ਇਹ ਉਹਨਾਂ 'ਤੇ ਗੱਲ ਆ ਅੱਤਵਾਦੀ ਜਿਹੜੀਆਂ ਕੋਈ AK-47 ਮਿਲਦੀਆਂ ਨੇ AK-56 ਮਿਲਦੀਆਂ ਨੇ ਲਾਇਸੈਂਸ ਲੈਣ ਲਈ ਪਹਿਲਾਂ ਉਹਦਾ ਕਰੈਕਟਰ ਦੇਖਿਆ ਜਾਂਦਾ ਵੈਰੀਫਿਕੇਸ਼ਨ ਹੁੰਦੀ ਹੈ SSB ਸਾਹਿਬ ਕਰਦੇ ਆ DC ਸਾਹਿਬ ਕਰਦੇ ਆ ਉਸ ਤੋਂ ਬਾਅਦ ਲਾਇਸੈਂਸ ਮਿਲਦਾ ਹੈ ਜੋ ਠੀਕ ਠਾਕ ਉਹਦਾ ਕਰੈਕਟਰ ਆ ਸਾਰਾ ਕੁਝ ਠੀਕ ਠਾਕ ਆ ਫਿਰ ਲਾਇਸੈਂਸ ਮਿਲਦਾ ਹੈ ਇਹ ਥੋੜੀ ਹੈ ਕਿ ਦੋ ਨੰਬਰ ਦੇ ਕੱਟੇ ਦੇ 47 ਦਾ ਰੱਖੀ ਜਾਓ ਉਹਨਾਂ ਦਾ ਟੈਰਰਿਸਟ ਕਵਾਂਗੇ ਆਪਾਂ विरोध विच क्योंकि असीं समझदे आ जिहड़े लोग धर्म के खिलाफ ने जिहड़े लोग देश नूं तोड़न दे खिलाफ ने उन्हां दा कोई धर्म नहीं हुंदा आम तौर ते हुण देखो असीं आ प्रेस कॉन्फ्रेंस कर रहे हैं कुछ एक चैनल से लाइव चल रहा है लाइव तो थले 500-700 कमेंट सानू गाला कटते हैं साढ़िया मावां भैणां रिश्तेदारां नू गाला कटते हैं तो सानू कोई फर्क नहीं पैंदा पर उन्हां दी मानसिकता उन्हां दी संस्कार उत्थों पता लगते हैं कि उन्हां दे माता पिता उन्होंने किहे जिहे संस्कार दित्ते आ असीं अज तक मैनू कई लोग कहिंदे वी सिखां दे मेरी एक भी तुसीं वीडियो ऑडियो मैसेज अखबार की खबर दिखा दो मैं किसी धर्म के खिलाफ बोलिया वा सिख समाज के खिलाफ बोलिया वा जे मैं सिखां दे खिलाफ वा तो मेरा सिख ना होण मेरे संगठन के कौमी बुलारे ते राष्ट्रीय प्रधान सिख संगत विंग के सरदार हरकीरत सिंह खुराना ने सरदार कीरत सिंह मोहाली ने साडे कौमी यूथ जनरल सकत्तर यह सिर्फ और सिर्फ प्रोपागंडा जिहड़े बाहर एजेंसियां बैठिया ने वह सारा माहौल खराब कर रहे हैं आ मोबाइल के विच ही मैं तुहानू 200-400 रिकॉर्डिंग दिखा सकदा जिहड़े साडे धर्म बारे बोलते हैं समय समय तो सीरा खिलाफ कमरेटा दित्तियां ने मुकदमे भी दर्ज होंदे आ पर जो अगर तफतीश जाती है नंबर बाहर के होंगे ये मैं एक होर अपील करना चाहना कि जिन्हें गैंगस्टर ने इन्हों भी सरेंडर कर देना चाहिए माहौल ना खराब कर नहीं तो साड़ी बहादुर पुलिस जिदा विक्की काउंटर का हाल हुआ उदा इन्हों का करेगी इस करके मेरी इन्हों अपील है कि अपना सरेंडर कर दो कानून के अनुसार कानूनी लड़ाई लड़ो जे तुम निर्दोष होगे तो बच जाओगे खिलाफ अज तो 1.5 साल पहला लुधियाना च धर्म संसद कराई थी जिसे ऐलान किया 2020 रेफरेंडम के खिलाफ फिर इसे साल 5 फरवरी मोगा च धर्म संसद करा के 2020 रेफरेंडम का भोग पा दिता साडियां कमरेटा दे खिलाफ मुकदमे दर्ज होए सी जिन्नियां ने जिहड़ियां पहलां पंजाब च अलग अलग जगह ते वोट लगदे सी उतरे आ फिर हुण बड़ा वधिया काम कीता मोहाली पुलिस ने जिहड़ा कि साडी आर्मी नूं भी बरगलाण दी कोशिश कीती इन्हां ने वॉइस मैसेज भेज के होर तां होर पंजाब दे लोक इन्हां दी गल्लां च नहीं आए तां हुण हरियाणा ने भी साडे गुआंढी सूबे च भी इदां दे मैसेज भेजे आ ऑटोमैटिकली वॉइस मैसेज बारों भेज रहे सिर्फ और सिर्फ साडे सिख भरां नूं बरगलाण लई पर इह भुल जांदे साडे सिख भरा बरगलाण वाले नहीं है एक बहादुर कौम आ देश हित दी गल करदी आ निशांत जी देखिया जाए जो कोई अत्तवादी या पंजाबी वीर कोई मरता उस टाइम शिवसेना जी लड्डू तक भी बंडदी है क्या सिखां नूं भड़काण दी ओह नहीं हैगी जिहड़ी देखो गल इह आ पहली गल तां मैं कदे लड्डू नहीं बंडदे क्योंकि मेरी जिहड़ी सोच आ दुश्मन मरे ते खुशी ना मिलाईए एक दिन सज्जणा ने ही मर जाणा पर अत्तवादी मरे ते खुशी मनाउणा को माड़ी गल भी नहीं है जिहड़े लोग निर्दोष लोगों की हत्या करते ने निर्दोष लोगों नूं मारदे की कसूर सी दुर्गा गुप्ता का एक आम साधारण व्यापारी बंदा सी की कसूर सी रिटायर ब्रिगेडियर गगनेचा का जिन्हें अपनी पूरी खो पूरी उम्र अपनी भारतीय फौज की सेवा लई लाती उन्हें शहीद कर दिता वह की कसूर दी पिट विचे गोलियां मारियां उहदे की कसूर से अमित शर्मा का लुधियाने के जो हिंदू लीडर थे और शामी लगातार अपने दोस्त को चाह पिलाते थे उन्हें गोलियां मार के मारता कावे बहादुर होए असी जिहड़ा जैजी बैंस आ ते दूसरे जिहड़े दोसांझ ने असी इन्हां दा बहिष्कार करन दा आलरेडी ऐलान कर चुके हां साडे संगठन दे मेरे नाल बैठे अरविंद गौतम जी परविंदर कुमार भट्टी जी असी आलरेडी ऐलान कर चुके हां जिहड़े लोग इहदा फंक्शन कराणगे असी इहदा विरोध करांगे क्योंकि असी लोगों ने इन्हां नूं हीरो बनाया असी लोगों ने इन्हां दे प्रोग्राम कराउंदे हां असी लोग इन्हां नूं हीरो बनाउंदे हां अगे पॉपुलर करदे हां ते जदों इक स्टेज ते पहुंच गए जदों इक चेहरा बन जांदे आ उदों खालिस्तान दी गल कर रहे आ अज इस मौके मेरे नाल साडे संगठन दे सीनियर वाइस प्रेजिडेंट परविंदर कुमार भट्टी जी साडे यूथ विंग दे कौमी बुलारे अरविंद गौतम जी साडे शिवसेना हिंद दे उत्तर भारत दे चेयरमैन अरविंद अमित भार्गव जी ते साडे पंजाब दे वाइस प्रधान विनोद गुप्ता जी इस वेले मौजूद ने।
ਤੇ ਜਿਹੜੇ ਸਿੰਗਰ ਰਹੇ ਜੇ ਜਿਹੜੇ ਤੁਸੀਂ ਕਹਿ ਰਹੇ ਹੋ ਜਿਨ੍ਹਾਂ ਤੇ ਤੁਸੀਂ ਕਾਰਵਾਈ ਦੀ ਮੰਗ ਕੀਤੀ ਅਗਰ ਨਾ ਹੋਈ ਦੀ ਫਿਰ ਅਗਲਾ ਐਕਸ਼ਨ ਕਿਆ ਹੋਊਗਾ ਸਿਰ ਨਾ ਕਿ ਅਸੀਂ ਆਪ ਵਿਰੋਧ ਕਰਨਾ ਇਹਨਾਂ ਦਾ ਜਿੱਥੇ ਇਹਨਾਂ ਦਾ ਪ੍ਰੋਗਰਾਮ ਅਸੀਂ ਹੋਣੇ ਨਹੀਂ ਦੇਣਾ ਅਸੀਂ 11,000 ਰੁਪਏ ਨਾਮ ਵੀ ਰੱਖਿਆ ਹੋਇਆ ਵੀ ਜਿਹੜਾ ਸਾਨੂੰ ਦੱਸੇਗਾ ਵੀ ਫਲਾਣੀ ਜਗ੍ਹਾ ਦਾ ਪ੍ਰੋਗਰਾਮ ਆ ਜਿੱਥੇ ਪ੍ਰੋਗਰਾਮ ਹੋਏਗਾ ਅਸੀਂ ਵਿਰੋਧ ਕਰਾਂਗੇ ਪਹਿਲਾਂ ਅਪੀਲ ਕਰਾਂਗੇ ਜਿਹੜਾ ਪ੍ਰੋਗਰਾਮ ਕਰ ਰਿਹਾ ਕਰਵਾ ਰਿਹਾ ਵੀ ਇਹਨੂੰ ਨਾ ਕਰੋ ਕਿਸੇ ਹੋਰ ਸਿੰਗਰ ਨੂੰ ਕਰ ਲਓ ਕਿਉਂਕਿ ਜਿਹੜਾ ਤੁਸੀਂ ਪੈਸਾ ਲੈ ਰਹੇ ਹੋ ਦੇਸ਼ ਤੋਂ ਕਮਾ ਰਹੇ ਹੋ ਦੇਸ਼ ਦੇ ਖਿਲਾਫ਼ ਤੁਸੀਂ ਖਰਚੋਗੇ ਦੇਸ਼ ਦੇ ਖਿਲਾਫ਼ ਬੋਲੋਗੇ ਕਿਤੇ ਨਾ ਕਿਤੇ ਸਾਰੀ ਈਡੀ ਤੋਂ ਜਾਂਚ ਹੋਣੀ ਚਾਹੀਦੀ ਹੈ ਇਹ ਕਿਤੇ ਨਾ ਕਿਤੇ ਸੀ ਬੜੀ ਜਾਂਚ ਦਾ ਵਿਸ਼ੇ ਕਿ ਬਰਬੰਤਪਾਲ ਸਿੰਘ ਪੰਨੂ ਵਰਗੇ ਜਿਹੜਾ ISI ਦੇ ਪਾਲਤੂ ਕੁੱਤੇ ਨੇ ਉਹਨਾਂ ਨਾਲ ਕਿਤੇ ਮਿਲੇ ਤਾਂ ਨਹੀਂ ਹੋਏ ਸ਼ਿਵ ਸੈਨਾ ਦੀ ਇੱਕ ਲੜਾਈ ਲੜਦੀ ਆ ਰਹੀ ਹੈ ਜਿਹੜੇ ਕਿ 20-20 ਰਿਫਰੈਂਡਮ ਅਤੇ ਕੁਛ ਇੱਕ ਜਿਹੜੇ ISI ਦੇ ਇਸ਼ਾਰਿਆਂ ਦੇ ਮੈਂ ਕਹਾਂਗਾ ISI ਦੇ ਪਾਲਤੂ ਡੋਗਸ ਜਿਹੜੇ ਹੈਗੇ ਆ ਜਿਹੜਾ ਜਿਹੜੇ ਕਿ ਦੇਸ਼ ਦੀ ਏਕਤਾ ਔਰ ਅਖੰਡਤਾ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਜਿਵੇਂ ਕਿ ਗੁਰਬੰਤਪਾਲ ਸਿੰਘ ਪੰਨੂ ਜਿਨ੍ਹਾਂ ਨੂੰ ਅਸੀਂ ਅੱਤਵਾਦੀ ਘੋਸ਼ਿਤ ਕਰਾਉਣ ਸੰਬੰਧੀ ਸਮੇਂ ਸਮੇਂ 'ਤੇ ਕੇਂਦਰ ਸਰਕਾਰ ਨੂੰ ਕੈਪਟਨ ਸਰਕਾਰ ਨੂੰ ਅਸੀਂ ਪੱਤਰ ਲਿਖੇ ਸੀ ਅੱਜ ਅਸੀਂ ਧੰਨਵਾਦ ਕਰਦੇ ਹਾਂ ਕੇਂਦਰ ਸਰਕਾਰ ਦਾ ਕੈਪਟਨ ਅਮਰਿੰਦਰ ਸਿੰਘ ਦਾ DGP ਦਿਨਕਰ ਗੁਪਤਾ ਜੀ ਦਾ ਜਿਨ੍ਹਾਂ ਨੇ ਕਿ ਗੁਰਬੰਤਪਾਲ ਸਿੰਘ ਪੰਨੂ ਵਧਾਵਾ ਸਿੰਘ ਬੱਬਰ ਸਮੇਤ ਨੌ ਜਿਹੜੇ ਗਲਤ ਬਿਆਨਬਾਜ਼ੀ ਕਰਦੇ ਸੀ ਦੇਸ਼ ਦਾ ਮਾਹੌਲ ਖਰਾਬ ਕਰਦੇ ਸੀ ਅੱਤਵਾਦੀ ਐਲਾਨ ਕੀਤਾ ਹੈ ਹੁਣ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਜਲਦ ਤੋਂ ਜਲਦ ਕਿਉਂਕਿ ਜਿਹੜੇ ਦੇਸ਼ਾਂ 'ਚ ਬੈਠੇ ਲਗਭਗ ਸਾਰੇ ਦੇਸ਼ਾਂ ਨਾਲ ਸਾਡੀਆਂ ਸੰਧੀਆਂ ਨੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਇੰਡੀਆ 'ਚ ਲਿਆਇਆ ਜਾਏ ਗੁਰਬੰਤਪਾਲ ਸਿੰਘ ਪੰਨੂ ਲਿਆਉਣ ਦਾ ਜਿਹੜਾ ਵੀ ਖਰਚਾ ਆਏਗਾ ਅਸੀਂ ਸ਼ਿਵ ਸੈਨਾ ਹਿੰਦ ਵੱਲੋਂ ਖਰਚਣ ਨੂੰ ਚੱਕਣ ਨੂੰ ਤਿਆਰ ਆ ਜਿਹੜਾ ਵੀ ਏਜੰਸੀ ਦਾ ਖਰਚਾ ਆਏਗਾ ਦੇਖੋ ਜਿਹੜੇ ਅੱਤਵਾਦੀ ਹੋ ਗਏ ਗੈਂਗਸਟਰ ਹੋ ਗਏ ਜਿਹੜੇ ਦੇਸ਼ ਦੀ ਏਕਤਾ ਔਰ ਅਖੰਡਤਾ ਨੂੰ ਤੋੜਨ ਦੀ ਗੱਲ ਕਰਦੇ ਆ ਸਾਡਾ ਸੰਗਠਨ ਧਾਰਮਿਕ ਸੰਗਠਨ ਹੈ ਅਸੀਂ ਕੋਈ ਰਾਜਨੀਤੀ ਨਹੀਂ ਕਰਦੇ ਅਸੀਂ ਕੋਈ ਇਲੈਕਸ਼ਨ ਨਹੀਂ ਲੜਦੇ ਨਾ ਸਾਡਾ ਕਦੇ ਤੁਸੀਂ ਸੁਣਿਆ ਹੋਏਗਾ ਵੀ ਅਸੀਂ ਕਾਂਗਰਸ ਨੂੰ ਸਪੋਰਟ ਕਰ ਰਹੇ ਹਾਂ ਅਕਾਲੀ ਦਲ BJP ਕਿਸੇ ਨੂੰ ਸਪੋਰਟ ਨਹੀਂ ਕਰਦੇ ਸਾਡਾ ਧਾਰਮਿਕ ਸੰਗਠਨ ਔਰ ਦੇਸ਼ ਦੀ ਏਕਤਾ ਔਰ ਅਖੰਡਤਾ ਨੂੰ ਤੋੜਨ ਦੀ ਜਿਹੜੀ ਗੱਲ ਕਰਦੇ ਨੇ ਉਹ ਅਸੀਂ ਕਰਦੇ ਹਾਂ ਜੀ ਕਈ ਸਿੱਖ ਸੈਨਾ ਦੇ ਵੀ ਤਾਂ ਤੁਹਾਡੇ ਆਗੂ ਹੈ ਗਲਤ ਵੀਡੀਓ ਪਾਉਂਦੇ ਜਿਸ ਤਰ੍ਹਾਂ ਆਪਣਾ ਭਾਨੂ ਪ੍ਰਤਾਪ ਹੋ ਗਿਆ ਸੂਰੀ ਸਾਹਿਬ ਹੋ ਗਏ ਦੇਖੋ ਜੀ ਨਾ ਲੋਕਾਂ ਨੂੰ ਬਣਾਉਣ ਦੀ ਕੋਸ਼ਿਸ਼ ਦੇਖੋ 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 ਸੁਧੀਰ ਕੁਮਾਰ ਸੂਰੀ ਜੀ ਵੀ ਸਾਡੇ ਹਿੰਦੂ ਲੀਡਰ ਨੇ ਭਾਨੂ ਪ੍ਰਤਾਪ ਜੀ ਵੀ ਹਿੰਦੂ ਲੀਡਰ ਨੇ ਇਹਨਾਂ ਦੀ ਕਿਸੇ ਦੀ ਕੋਈ ਤੁਸੀਂ ਮੈਨੂੰ ਵੀਡੀਓ ਦਿਖਾ ਦਿਓ ਜਿਹੜੀ ਇਹਨਾਂ ਨੇ ਸਿੱਖ ਸਮਾਜ ਜਾਂ ਮੁਸਲਿਮ ਸਮਾਜ ਜਾਂ ਹਿੰਦੂ ਸਮਾਜ ਦੇ ਖਿਲਾਫ ਕੀਤੀ ਹੈ ਹੁਣ ਸੂਰੀ ਸਾਹਿਬ ਦੀ ਗੱਲਾਂ ਕਰਦੇ ਨੇ ਖੁਦ ਕਿਹਾ ਸੀ ਜੀ 2% ਵਾਲਿਆਂ ਨੂੰ ਸੂਰੀ ਸਾਹਿਬ ਨੇ ਕਿਹਾ ਸੀ ਉਸ ਗੱਲ ਨੂੰ ਮੀਡੀਆ ਨੇ ਤੋੜ ਮਰੋੜ ਕੇ ਪੇਸ਼ ਕੀਤਾ ਉਹਨਾਂ ਨੇ ਇਹ ਕਿਹਾ ਸੀ ਕਿ 2% ਲੋਕ ਨੇ 2% ਸਿੱਖ ਨੇ ਜਿਹੜੇ ਕਿ ਖਾਲਿਸਤਾਨ ਨੂੰ ਹਮਾਇਤ ਕਰਦੇ ਆ ਬਾਕੀ ਸਾਰੇ ਕੋਈ ਨਹੀਂ ਜਾਂਦੇ ਹੁਣ ਮੈਂ ਪੁੱਛਣਾ ਚਾਹੁੰਦਾ ਮੈਂ ਗੱਲ ਕਰਦਾ ਖਾਲਿਸਤਾਨ ਦੀ ਪਹਿਲੀ ਗੱਲ ਤੇ ਕਦੇ ਬਣਨਾ ਨਹੀਂ ਪਰ ਵਰਲਡ ਦੇ ਕਿਸੇ ਹਿੱਸੇ 'ਚ ਮੰਨ ਗਿਆ ਮੰਨ ਲਓ ਇਹਨਾਂ ਦੀ ਗੱਲ ਤੇ ਫੁੱਲ ਚੜਾ ਦਿੰਦੇ ਖਾਲਿਸਤਾਨ ਬਣ ਗਿਆ ਕੀ ਹੇਮਕੁੰਟ ਸਾਹਿਬ ਕੀ ਹਜੂਰ ਸਾਹਿਬ ਕੀ ਮਣੀਕਰਨ ਸਾਹਿਬ ਕੀ ਪਟਨਾ ਸਾਹਿਬ ਇਹ ਲੋਕ BJP ਲੈ ਕੇ ਜਾਣਗੇ ਜਾਂ ਜਿਹੜੇ ਸਾਡੇ ਸਿੱਖ ਭਰਾ ਕਲਕੱਤੇ 'ਚ ਸੈਟਲ ਨੇ UP 'ਚ ਸੈਟਲ ਨੇ ਕਲਕੱਤੇ 'ਚ ਜਿਨ੍ਹਾਂ ਨੇ ਖੇਤੀ ਆ UP ਦੇ ਸਾਡੇ ਸਿੱਖ ਭਰਾ ਕਰ ਰਹੇ ਨੇ ਕਿ ਉਹ ਆਪਣੇ ਰਿਸ਼ਤੇ ਨੂੰ BJP ਲੈ ਕੇ ਆਉਣਗੇ ਇਹ ਸਿਰਫ ਔਰ ਸਿਰਫ ਜਿਵੇਂ ਸਰਦਾਰ ਮਾਨ ਪਹਿਲਾਂ ਕਰਦੇ ਸੀ ਜਿਹੜੇ IPS ਸੀਗੇ ਰਿਟਾਇਰ ਜਿਹੜਾ ਨੌਕਰੀ ਛੱਡ ਕੇ ਆ ਰਾਜਨੀਤੀ 'ਚ ਕੁੱਦੇ ਸੀਗੇ ਉਹਨਾਂ ਨੇ ਸਾਰੀ ਉਮਰ ਖਾਲੀ 20 ਆਪਣਾ ਫੰਡਾਂ ਦੀ ਰਾਜਨੀਤੀ ਕੀਤੀ ਆ ਅਤੇ ਜਿਵੇਂ ਪੰਨੂ ਵਰਗੇ ਵੀ ਸਿਰਫ ਔਰ ਸਿਰਫ ਫੰਡਸ ਲੈਣ ਲਈ ਵਿਦੇਸ਼ਾਂ ਸਾਡੇ ਜਿਹੜੇ NRIs ਨੇ ਹੁਣ ਭੋਲੇ ਵਾਲੇ NRIs ਨੂੰ ਗੁਮਰਾਹ ਕਰਕੇ ਫੰਡ ਲੈਣ ਦੀ ਗੱਲ ਕਰਦੇ ਸਿੱਖ ਕੌਮ ਮਹਾਨ ਕੌਮ ਹੋਈ ਹੈ ਹੁਣ ਚੀਨ ਦੇ ਵਿੱਚ ਜਿਹੜਾ ਮੁਕਾਬਲਾ ਹੋਇਆ ਮੇਰਾ ਦਿਲ ਤੋਂ ਸਲੂਟ ਹੈ ਉਸ ਆਰਮੀ ਦੇ ਸ਼ਹੀਦ ਤੇ ਜਿਹਨੇ 12 ਚੀਨੀਆਂ ਨੂੰ ਮਾਰਿਆ ਇਹ ਲੋਕ ਤਾਂ ਉਹਨਾਂ ਨੂੰ ਬਦਨਾਮ ਕਰ ਰਹੇ ਆ ਕੋਈ ਸੱਚਾ ਸਿੱਖ ਖਾਲਿਸਤਾਨ ਦੀ ਗੱਲ ਨਹੀਂ ਕਰਦਾ ਤੁਸੀਂ ਇਹ ਗੱਲ ਕਹਿੰਦੇ ਹੋ ਸੱਚਾ ਸਿੱਖ ਖਾਲਿਸਤਾਨ ਦੀ ਗੱਲ ਨਹੀਂ ਕਰਦਾ ਜਿਹੜੇ ਬਿਆਨ ਕਈ ਆ ਚੁੱਕੇ ਨੇ ਜਥੇਦਾਰ ਵੱਲੋਂ ਵੀ ਬਿਆਨ ਆਇਆ ਸੀ ਕਿ ਹਰ ਸਿੱਖ ਖਾਲਿਸਤਾਨ ਦੀ ਦੇਖੋ ਜਥੇਦਾਰ ਸਾਹਿਬ ਨੇ ਹੁਣ ਪਤਾ ਨਹੀਂ ਅਕਾਲੀ ਦਲ ਦੀ ਝੋਲੀ ਦਾ ਜਥੇਦਾਰ ਸਾਹਿਬ ਨਿਕਲਦੇ ਮੈਂ ਉਸ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ ਉਹਨਾਂ ਨੇ ਕਿਸ ਮੋਟਿਵ ਨਾਲ ਕਿਉਂ ਇਦਾਂ ਦਾ ਬਿਆਨ ਦਿੱਤਾ ਜਿਹੜਾ ਕਿ ਨਹੀਂ ਦੇਣਾ ਚਾਹੀਦਾ ਸੀ ਕਿਉਂਕਿ ਅਸੀਂ ਲੋਕ ਮੈਂ ਮੇਰੇ ਸਮੇਤ ਜਿੰਨੇ ਹਿੰਦੂ ਭਰਾ ਨੇ ਜਿੰਨਾ ਅਸੀਂ ਸ਼੍ਰੀ ਮਦ ਭਗਵਤ ਗੀਤਾ ਦਾ ਸਤਿਕਾਰ ਕਰਦੇ ਹਾਂ ਉਨਾ ਹੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਕਰਦੇ ਹਾਂ ਜਿੰਨੇ ਹੀ ਮਾਤਾ ਨੈਣਾ ਦੇਵੀ ਮਾਤਾ ਚਿੰਤਪੁਰਨੀ ਮੇਰਾ ਵਿਸ਼ਵਾਸ ਹੈ ਉਨੇ ਸ਼੍ਰੀ ਦਰਬਾਰ ਸਾਹਿਬ 'ਚ ਮੇਰਾ ਸਾਹਿਬ ਇਨਸਾਫ਼ ਆਪਣਾ ਵਿਸ਼ਵਾਸ ਹੈ ਪਰ ਇਹ ਜਾਣ ਬੁੱਝ ਕੇ ਸਾਨੂੰ ਜਿਹੜੇ ਤੋੜ ਮਰੋੜ ਕੇ ਇੱਦਾਂ ਦੀਆਂ ਗੱਲਾਂ ਕਰਦੇ ਆ ਕੁਛ ਗੱਲ ਮੈਂ ਕਹਿਣਾ ਚਾਹਾਂਗਾ ਸਾਰੀ ਮੀਡੀਆ ਨਹੀਂ ਪਰ 2-4% ਮੀਡੀਆ ਵੀ ਇੱਦਾਂ ਦੀ ਹੈਗੇ ਮੀਡੀਆ ਹਾਊਸ ਹੈਗੇ ਆ ਜਿਹੜੇ ਕਿ ਪੁਰਾਣੇ ਟੈਰਰਿਸਟਾਂ ਨੂੰ ਬਿਠਾ ਕੇ ਉਹਨਾਂ ਦੀਆਂ ਪ੍ਰੈਸ ਕਾਨਫਰੰਸਾਂ ਕਰਦੇ ਆ ਸਾਡੇ ਜ਼ਖਮਾਂ ਦੇ ਨਮਕ ਪਾਉਣ ਦੀ ਗੱਲ ਕਰਦੇ ਆ ਉਹਨਾਂ ਤੋਂ ਜਿਹੜਾ ਰਵਨੀਤ ਸਿੰਘ ਮਿੱਟੂ ਨੇ ਮੈਂਬਰ ਪਾਰਲੀਮੈਂਟ ਲੁਧਿਆਣਾ ਨੇ ਉਹਨਾਂ ਨੇ ਬੜੀ ਵਧੀਆ ਮੰਗ ਰਖਾਈ ਸੀ ਕਿ ਇਹਨਾਂ ਨੂੰ ਚੈਨਲ ਬੰਦ ਕੀਤਾ ਜਾਵੇ ਤੇ 2-3 ਚੈਨਲ ਤੇ ਕਾਰਵਾਈ ਵੀ ਹੋਈ ਆ ਤੇ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਬਾਹਰ ਪੰਜਾਬੀ ਬੈਠੇ ਆ ਉਹ ਜਿਹੜੇ ਦੇਸ਼ ਨੂੰ ਤੋੜਨ ਦੀ ਗੱਲ ਕਰਦੇ ਆ ਕਿਹਾ ਸੂਰੀ ਸਾਹਿਬ ਨੇ ਜਿਹੜੇ ਉਸ ਸਰਿਆਮ ਜਿਹੜੀ ਹੈ ਅਸਲੇ ਦੀ ਗੱਲ ਕਹੀ ਸੀ ਬੰਦੂਕ ਵੀ ਲਹਿਰਾਈ ਸੀ ਕਿ ਉਹਨਾਂ ਨੇ ਇਹ ਉਹ ਨਹੀਂ ਹੈ ਜੀ ਉਹਨਾਂ ਨੇ ਪੁਰਾਣੇ ਵਾਲੀ ਗੱਲ ਨਹੀਂ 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 ਉਹਨਾਂ ਨੇ ਇਹ ਕਿਹਾ ਸੀ ਜਦੋਂ ਸਾਡੇ ਕਦੋਂ ਗਿਆ ਸੀ ਸਮਝੋ ਸਾਡੇ ਪਹਿਲਾਂ ਬ੍ਰਿਗੇਡੀਅਰ ਗਗਨੇਜਾ ਸ਼ਹੀਦ ਹੁੰਦੇ ਆ RSS ਦੇ ਲੀਡਰ ਸੀਗੇ ਅਮਿਤ ਸ਼ਰਮਾ ਹਿੰਦੂ ਤਖਤ ਦੇ ਸ਼ਹੀਦ ਹੁੰਦੇ ਸ਼ਿਵ ਸੈਨਾ ਦੇ ਦੁਰਗਾ ਗੁਪਤਾ ਸ਼ਹੀਦ ਹੁੰਦੇ ਆ ਫਿਰ ਸਾਡੇ ਇੱਕ ਸਾਥੀ
हनी महाजन से हमला होंदा है, उसका साथी शहीद कर दिता जाता है, हनी महाजन की लत्त से 6 गोलियां लगियां ने। उस वेले उन्होंने कहा कि हिंदुओं को अपनी सिक्योरिटी वास्ते, अपनी आत्म रक्षा वास्ते 40-50 हज़ार का मोबाइल तो अलावा एक असला लेना चाहिए ताकि असं आत्म सुरक्षा अपनी कर सकीए। ਇਹ ਕੋਈ ਗਲਤ ਗੱਲ ਨਹੀਂ ਕਹੀ। ਇਹ ਗੱਲ ਪਹਿਲਾਂ ਇੱਕ ਸਿੰਘ ਜਥੇਦਾਰ ਨੇ ਵੀ ਕਹੀ ਸੀ, ਅਸੀਂ ਕਹਿ ਦਈਏ ਜੋ ਆਗੂ ਰਹੇ ਨੇ ਬਲੂ ਸਟਾਰ ਦੇ ਵਿੱਚ ਵੀ ਆਗੂ ਰਹੇ ਨੇ, ਉਹਨਾਂ ਨੇ ਵੀ ਇਹ ਗੱਲ ਕਹੀ ਸੀ ਘਰ ਘਰ ਅਸਲਾ ਹੋਣਾ ਚਾਹੀਦਾ ਆ। ਉਹ ਸੀ ਨੂੰ ਤੁਸੀਂ ਕਹਿ ਮੰਨਦੇ ਹੋ, ਉਸ ਤੋਂ ਬਾਅਦ ਆਤੰਕਵਾਦੀ ਕੌਣ ਲੱਗ ਪਈ ਸੀ ਸਾਰੀ ਕੌਮ? ਦੇਖੋ ਤੁਸੀਂ ਅਸਲਾ ਚੱਕ ਕੇ ਨਿਰਦੋਸ਼ ਲੋਕਾਂ ਨੂੰ ਮਾਰੋਗੇ, ਉਹਨਾਂ ਨੂੰ ਆਤੰਕਵਾਦੀ ਕਵਾਂਗੇ? ਆਪਣੀ ਰੱਖਿਆ ਲਈ ਅਸਲਾ ਰੱਖਣਾ ਕੋਈ ਗੁਨਾਹ ਨਹੀਂ ਹੈ। ਅਸਲਾ ਲੈਣ ਲਈ ਕੋਈ ਤਾਂ 2 ਨੰਬਰ ਜਿਹੜੀਆਂ ਸਲਟਾ ਰੱਖਦੇ, ਇਹ ਉਹਨਾਂ ਤੇ ਗੱਲ ਆ ਆਤੰਕਵਾਦੀ। ਜਿਹੜੀਆਂ ਕੋਈ AK-47 ਮਿਲਦੀਆਂ ਨੇ, AK-56 ਮਿਲਦੀਆਂ ਨੇ, ਲਾਇਸੈਂਸ ਲੈਣ ਲਈ ਪਹਿਲਾਂ ਉਹਦਾ ਕਰੈਕਟਰ ਦੇਖਿਆ ਜਾਂਦਾ, ਵੈਰੀਫਿਕੇਸ਼ਨ ਹੁੰਦੀ ਹੈ, SSB ਸਾਹਿਬ ਕਰਦੇ ਆ, DC ਸਾਹਿਬ ਕਰਦੇ ਆ, ਉਸ ਤੋਂ ਬਾਅਦ ਲਾਇਸੈਂਸ ਮਿਲਦਾ। ਜੇ ਉਹ ਠੀਕ ਠਾਕ ਉਹਦਾ ਕਰੈਕਟਰ ਆ, ਸਾਰਾ ਕੁਝ ਠੀਕ ਠਾਕ ਆ, ਫਿਰ ਲਾਇਸੈਂਸ ਮਿਲਦਾ। ਇਹ ਥੋੜੀ ਕਿ 2 ਨੰਬਰ ਦੇ ਕੱਟੇ ਦੇ 47 ਦਾ ਰੱਖੀ ਜਾਓ, ਉਹਨਾਂ ਦਾ ਟੈਰਰਿਸਟ ਹੀ ਕਵਾਂਗੇ ਆਪਾਂ। ਕਿਤੇ ਨਾ ਕਿਤੇ ਸਿਵਸੈਨਾ ਦੇ ਕਈ ਆਗੂ ਜਿਹੜੇ ਆ ਉਹ ਵੀ ਤਾਂ ਭੜਕਾਣੇ ਵਾਲੀ ਗੱਲਾਂ ਕਰ ਰਹੇ ਆ ਜੀ। ਦੇਖੋ ਜੀ, ਫੇਸਬੁੱਕਾਂ ਤੇ ਲਾਈਵ ਹੋਣੇ ਆ, ਕਈ ਹੋਰ ਹੋਣੇ ਆ ਜੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ? ਚਲੋ ਦੇਖੋ, ਜਿਹੜੇ ਵੀ ਲੋਕ ਸਮਝੋ, ਚਾਹੇ ਉਹ ਹਿੰਦੂ ਆ, ਚਾਹੇ ਕੋਈ ਸਿੱਖ ਆ, ਚਾਹੇ ਸ਼ਿਵ ਸੈਨਾ ਤੋਂ ਆ, ਚਾਹੇ ਕਾਂਗਰਸ ਤੋਂ ਆ, ਜਿਹੜਾ ਵੀ ਦੇਸ਼ ਨੂੰ ਤੋੜਨ ਦੀ ਗੱਲ ਕਰਦਾ ਅਸੀਂ ਉਹਦੇ ਵਿਰੋਧ ਵਿੱਚ ਆ, ਕਿਉਂਕਿ ਅਸੀਂ ਸਮਝਦੇ ਹਾਂ ਜਿਹੜੇ ਲੋਕ ਧਰਮ ਦੇ ਖਿਲਾਫ ਨੇ, ਜਿਹੜੇ ਲੋਕ ਦੇਸ਼ ਨੂੰ ਤੋੜਨ ਦੇ ਖਿਲਾਫ ਨੇ, ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਆਮ ਤੌਰ 'ਤੇ ਹੁਣ ਦੇਖੋ, ਅਸੀਂ ਆ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਕੁਛ ਇੱਕ ਚੈਨਲ 'ਤੇ ਲਾਈਵ ਚੱਲ ਰਿਹਾ, ਲਾਈਵ ਤੋਂ ਥੱਲੇ 500-700 ਕਮੈਂਟ ਸਾਨੂੰ ਗਾਲਾਂ ਕੱਢਦੇ ਆ, ਸਾਡੀਆਂ ਮਾਵਾਂ ਭੈਣਾਂ ਦੀ ਸਤਾਰਾਂ ਨੂੰ ਗਾਲਾਂ ਕੱਢਦੇ ਆ, ਉਹਦਾ ਕੁਛ ਸਾਨੂੰ ਕੋਈ ਫਰਕ ਨਹੀਂ ਪੈਂਦਾ, ਪਰ ਉਹਨਾਂ ਦੀ ਮਾਨਸਿਕਤਾ, ਉਹਨਾਂ ਦੀ ਸੰਸਕਾਰ ਉੱਥੋਂ ਪਤਾ ਲੱਗਦੇ ਆ ਕਿ ਉਹਨਾਂ ਦੇ ਮਾਤਾ ਪਿਤਾ ਨੇ ਉਹਨਾਂ ਨੂੰ ਕਿਹੋ ਜਿਹੇ ਸੰਸਕਾਰ ਦਿੱਤੇ ਆ। ਅਸੀਂ ਅੱਜ ਤੱਕ, ਮੈਨੂੰ ਗੱਲ ਕਈ ਲੋਕ ਕਹਿੰਦੇ ਵੀ ਸਿੱਖਾਂ ਦੇ, ਮੇਰੀ ਇੱਕ ਵੀ ਤੁਸੀਂ ਵੀਡੀਓ, ਆਡੀਓ, ਮੈਸੇਜ, ਅਖਬਾਰ ਦੀ ਖਬਰ ਦਿਖਾ ਦਿਓ, ਮੈਂ ਕਿਸੇ ਧਰਮ ਦੇ ਖਿਲਾਫ਼ ਬੋਲਿਆ, ਮੈਂ ਸਿੱਖ ਸਮਾਜ ਦੇ ਖਿਲਾਫ਼ ਬੋਲਿਆ ਵਾਂ। ਜੇ ਮੈਂ ਸਿੱਖਾਂ ਦੇ ਖਿਲਾਫ਼ ਹਾਂ ਤਾਂ ਮੇਰਾ ਸਿੱਖ ਨਾ ਹੋਣ, ਮੇਰੇ ਸੰਗਠਨ ਦੇ ਕੌਮੀ ਬੁਲਾਰੇ ਅਤੇ ਰਾਸ਼ਟਰੀ ਪ੍ਰਧਾਨ ਸਿੱਖ ਸੰਗਤ ਵਿੰਗ ਦੇ ਸਰਦਾਰ ਹਰਕੀਰਤ ਸਿੰਘ ਖੁਰਾਨਾ ਨੇ, ਸਰਦਾਰ ਕੀਰਤ ਸਿੰਘ ਮੋਹਾਲੀ ਨੇ, ਸਾਡੇ ਕੌਮੀ ਯੂਥ ਜਨਰਲ ਸਕੱਤਰ, ਇਹ ਸਿਰਫ ਔਰ ਸਿਰਫ ਪ੍ਰੋਪਾਗੰਡਾ, ਜਿਹੜੇ ਬਾਹਰ ਏਜੰਸੀਆਂ ਬੈਠੀਆਂ ਨੇ ਉਹ ਸਾਰਾ ਮਾਹੌਲ ਖਰਾਬ ਕਰ ਰਹੇ ਨੇ। ਆ ਮੋਬਾਈਲ ਦੇ ਵਿੱਚ ਹੀ ਮੈਂ ਤੁਹਾਨੂੰ 200-400 ਰਿਕਾਰਡਿੰਗ ਦਿਖਾ ਸਕਦਾ ਜਿਹੜੇ ਸਾਡੇ ਧਰਮ ਬਾਰੇ ਬੋਲਦੇ ਆ, ਸਮੇਂ ਸਮੇਂ 'ਤੇ ਸਿਰਾਂ ਖਿਲਾਫ਼ ਕੰਪਲੇਂਟਾਂ ਦਿੱਤੀਆਂ ਨੇ, ਮੁਕੱਦਮੇ ਵੀ ਦਰਜ ਹੁੰਦੇ ਆ, ਪਰ ਜਦੋਂ ਅੱਗੇ ਤਫਤੀਸ਼ ਜਾਂਦੀ ਹੈ ਨੰਬਰ ਬਾਹਰ ਦੇ ਹੁੰਦੇ ਆ। ਇਹਦੇ ਨਾਲ ਨਾਲ ਮੈਂ ਇੱਕ ਹੋਰ ਅਪੀਲ ਕਰਨਾ ਚਾਹੁੰਦਾ ਕਿ ਜਿੰਨੇ ਗੈਂਗਸਟਰ ਨੇ ਇਹਨਾਂ ਨੂੰ ਵੀ ਸਰੈਂਡਰ ਕਰ ਦੇਣਾ ਚਾਹੀਦਾ, ਮਾਹੌਲ ਨਾ ਖਰਾਬ ਕਰਨ, ਨਹੀਂ ਤਾਂ ਸਾਡੀ ਬਹਾਦਰ ਪੁਲਿਸ ਜਿੱਦਾਂ ਵਿੱਕੀ ਕਾਊਂਟਰ ਦਾ ਹਾਲ ਹੋਇਆ ਸੀ ਉੱਦਾਂ ਇਹਨਾਂ ਦਾ ਕਰੇਗੀ। ਇਸ ਕਰਕੇ ਮੇਰੀ ਇਹਨਾਂ ਨੂੰ ਅਪੀਲ ਹੈ ਕਿ ਆਪਣਾ ਸਰੈਂਡਰ ਕਰ ਦਿਓ, ਕਾਨੂੰਨ ਦੇ ਅਨੁਸਾਰ ਕਾਨੂੰਨੀ ਲੜਾਈ ਲੜੋ, ਜੇ ਤੁਸੀਂ ਨਿਰਦੋਸ਼ ਹੋਗੇ ਤਾਂ ਬਚ ਜਾਓਗੇ। ਨਿਸ਼ਾਨ ਜੀ, ਸਿਰਫ 5-7 ਬੰਦਿਆਂ ਦਾ ਖਰਚਾ ਕਿਉਂ ਚੁੱਕਿਆ ਜਾ ਰਿਹਾ ਇਹਦੇ ਬਾਹਰ ਨਹੀਂ, ਹਾਲਾਂਕਿ ਪੰਜਾਬ 'ਚ ਬੜੇ ਲੋਕ ਅਜਿਹੇ ਬੈਠੇ ਨੇ ਜੋ ਪੰਜਾਬ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਨੇ ਵੱਖ ਵੱਖ ਸਮੁਦਾਇ ਨਾਲ? ਦੇਖੋ ਜੀ, ਗੱਲ ਚੁੱਕੋਗੇ ਜੇ ਕੱਲ੍ਹ ਨੂੰ ਉਹਨਾਂ ਦੀ ਵੀ ਗ੍ਰਿਫਤਾਰੀ ਹੁੰਦੀ ਹੈ। ਅਸੀਂ ਗੱਲ ਕਰ ਰਹੇ ਹਾਂ ਗੁਰਬੰਦਪਾਲ ਸਿੰਘ ਪੰਨੂ ਦੀ, ਇਹਨੇ ਸ਼ੁਰੂਆਤ ਕੀਤੀ ਸੀ 2020 ਰਿਫਰੈਂਡਮ ਦੀ, 2020 ਰਿਫਰੈਂਡਮ ਦੇ ਖਿਲਾਫ਼ ਅੱਜ ਤੋਂ 1.5 ਸਾਲ ਪਹਿਲਾਂ ਅਸੀਂ ਲੁਧਿਆਣਾ 'ਚ ਧਰਮ ਸੰਸਦ ਕਰਾਈ ਸੀ, ਜਿਹਦੇ ਅਸੀਂ ਐਲਾਨ ਕੀਤਾ ਸੀ 2020 ਰਿਫਰੈਂਡਮ ਦੇ ਖਿਲਾਫ਼। ਫਿਰ ਇਸੇ ਸਾਲ 5 ਫਰਵਰੀ ਨੂੰ ਅਸੀਂ ਮੋਗਾ 'ਚ ਧਰਮ ਸੰਸਦ ਕਰਾ ਕੇ 2020 ਰਿਫਰੈਂਡਮ ਦਾ ਭੋਗ ਪਾ ਦਿੱਤਾ। ਸਾਡੀਆਂ ਕੰਪਲੇਂਟਾਂ ਦੇ ਖਿਲਾਫ਼ ਮੁਕੱਦਮੇ ਦਰਜ ਹੋਏ ਸੀ ਜਿੰਨੀਆਂ ਨੇ, ਜਿਹੜੀਆਂ ਪਹਿਲਾਂ ਪੰਜਾਬ 'ਚ ਅਲੱਗ ਅਲੱਗ ਜਗ੍ਹਾ 'ਤੇ ਬੋਰਡ ਲੱਗਦੇ ਸੀ ਉਹ ਉਤਰੇ ਆ। ਫਿਰ ਹੁਣ ਬੜਾ ਵਧੀਆ ਕੰਮ ਕੀਤਾ ਮੋਹਾਲੀ ਪੁਲਿਸ ਨੇ, ਜਿਹੜਾ ਕਿ ਸਾਡੀ ਆਰਮੀ ਨੂੰ ਵੀ ਬਰਗਲਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਵੋਇਸ ਮੈਸੇਜ ਭੇਜ ਕੇ। ਹੋਰ ਤਾਂ ਹੋਰ ਪੰਜਾਬ ਦੇ ਲੋਕ ਇਹਨਾਂ ਦੀ ਗੱਲਾਂ 'ਚ ਨਹੀਂ ਆਏ, ਤਾਂ ਹੁਣ ਹਰਿਆਣਾ ਨੇ ਵੀ ਸਾਡੇ ਗੁਆਂਢੀ ਸੂਬੇ 'ਚ ਵੀ ਇੱਦਾਂ ਦੇ ਮੈਸੇਜ ਭੇਜੇ ਆ, ਆਟੋਮੈਟਿਕਲੀ ਵੋਇਸ ਮੈਸੇਜ ਬਾਹਰੋਂ ਭੇਜ ਰਹੇ ਆ, ਸਿਰਫ ਔਰ ਸਿਰਫ ਸਾਡੇ ਸਿੱਖ ਭਰਾ ਨੂੰ ਬਰਗਲਾਉਣ ਲਈ। ਪਰ ਇਹ ਭੁੱਲ ਜਾਂਦੇ ਸਾਡੇ ਸਿੱਖ ਭਰਾ ਬਰਗਲਾਉਣ ਵਾਲੇ ਨਹੀਂ ਹੈ, ਇੱਕ ਬਹਾਦਰ ਕੌਮ ਆ, ਦੇਸ਼ ਹਿੱਤ ਦੀ ਗੱਲ ਕਰਦੀ ਆ। ਨਿਸ਼ਾਂਤ ਜੀ, ਦੇਖਿਆ ਜਾਵੇ ਜਦੋਂ ਕੋਈ ਅੱਤਵਾਦੀ ਜਾਂ ਪੰਜਾਬੀ ਵੀਰ ਕੋਈ ਮਰਦਾ, ਉਸ ਟਾਈਮ ਸ਼ਿਵ ਸੈਨਾ ਜਿਹੜੀ ਆ ਲੱਡੂ ਤੱਕ ਵੀ ਵੰਡਦੀ ਆ, ਕਿਆ ਇਹ ਸਿੱਖਾਂ ਨੂੰ ਭੜਕਾਉਣ ਦੀ ਉਹ ਨਹੀਂ ਹੈਗੀ ਜਿਹੜੀ? ਦੇਖੋ, ਗੱਲ ਇਹ ਆ, ਪਹਿਲੀ ਗੱਲ ਤਾਂ ਮੈਂ ਕਦੇ ਲੱਡੂ ਨਹੀਂ ਵੰਡਦੇ, ਕਿਉਂਕਿ ਮੇਰੀ ਜਿਹੜੀ ਸੋਚ ਆ, ਦੁਸ਼ਮਣ ਮਰੇ ਤੇ ਖੁਸ਼ੀ ਨਾ ਮਿਲਾਈਏ, ਇੱਕ ਦਿਨ ਸੱਜਣਾ ਨਹੀਂ ਮਰ ਜਾਣਾ, ਪਰ ਅੱਤਵਾਦੀ ਮਰੇ ਤੇ ਖੁਸ਼ੀ ਮਨਾਉਣਾ ਕੋਈ ਮਾੜੀ ਗੱਲ ਵੀ ਨਹੀਂ ਹੈ। ਜਿਹੜੇ ਲੋਕ ਨਿਰਦੋਸ਼ ਲੋਕਾਂ ਦੀ ਹੱਤਿਆ ਕਰਦੇ ਨੇ, ਨਿਰਦੋਸ਼ ਲੋਕਾਂ ਨੂੰ ਮਾਰਦੇ, ਕੀ ਕਸੂਰ ਸੀ ਦੁਰਗਾ ਗੁਪਤਾ ਦਾ, ਇੱਕ ਆਮ ਸਧਾਰਨ ਵਪਾਰੀ ਬੰਦਾ ਸੀ, ਕੀ ਕਸੂਰ ਸੀ ਰਿਟਾਇਰ ਬ੍ਰਿਗੇਡੀਅਰ ਗਗਨੇਚਾ ਦਾ, ਜਿਹਨੇ ਆਪਣੀ ਪੂਰੀ ਪੂਰੀ ਉਮਰ ਆਪਣੀ ਭਾਰਤੀ ਫੌਜ ਦੀ ਸੇਵਾ ਲਈ ਲਾਤੀ, ਉਹਨੂੰ ਸ਼ਹੀਦ ਕਰ ਦਿੱਤਾ, ਉਹਦਾ ਕੀ ਕਸੂਰ ਦੀ ਪਿੱਠ ਵਿੱਚ ਗੋਲੀਆਂ ਮਾਰੀਆਂ ਉਹਦੇ, ਕੀ ਕਸੂਰ ਸੀ ਅਮਿਤ ਸ਼ਰਮਾ ਦਾ ਲੁਧਿਆਣੇ ਦੇ ਜਿਹੜੇ ਹਿੰਦੂ ਲੀਡਰ ਸੀਗੇ, ਉਹ ਸ਼ਾਮੀ ਲਗਾਤਾਰ ਆਪਣੇ ਦੋਸਤ ਕੋਲ ਚਾਹ ਪੀ ਲੈਂਦੇ ਸੀ, ਉਹਨੂੰ ਗੋਲੀਆਂ ਮਾਰ ਕੇ ਮਾਰਤਾ, ਕਾਹਦੇ ਬਹਾਦਰ ਹੋਏ? ਅਸੀਂ ਜਿਹੜਾ ਜੈਜੀ ਬੈਂਸ ਆ ਤੇ ਦੂਸਰੇ ਜਿਹੜੇ ਦੁਸਾਂਝ ਨੇ, ਅਸੀਂ ਇਹਨਾਂ ਦਾ ਬਹਿਸ਼ਕਾਰ ਕਰਨ ਦਾ ਆਲਰੇਡੀ ਐਲਾਨ ਕਰ ਚੁੱਕੇ ਹਾਂ। ਸਾਡੇ ਸੰਗਠਨ ਦੇ ਮੇਰੇ ਨਾਲ ਬੈਠੇ ਅਰਵਿੰਦ ਗੌਤਮ ਜੀ,
परमिंदर कुमार भट्टी जी, असी ऑलरेडी ऐलान कर चुके जिहड़े लोग इहदा फंक्शन कराणगे असी इहदा विरोध करांगे, क्योंकि असी लोगों ने इन्हां नूं हीरो बनाया, असी लोगों ने इन्हां दे प्रोग्राम कराउंदे आ, असी लोग इन्हां नूं हीरो बनाउंदे आ, अगे पॉपुलर करदे आ, ते जदों इक स्टेज ते पहुंच गया, जदों इक चेहरा बन जांदे आ, उदों खालिस्तान दी गल कर रहे आ। अज इस मौके मेरे नाल साडे संगठन दे सीनियर वाइस प्रेजिडेंट परमिंदर कुमार भट्टी जी, साडे यूथ विंग दे कौमी बुलारे अरविंद गौतम जी, साडे शिवसेना हिंद दे उत्तर भारत दे चेयरमैन अरविंद अमित भार्गव जी, ते साडे पंजाब दे वाइस प्रधान विनोद गुप्ता जी इस वेले मौजूद ने। ਜਿਹੜੇ ਸਿੰਗਰ ਇਹ ਜਿਹੜੇ ਤੁਸੀਂ ਕਹਿ ਰਹੇ ਹੋ ਜਿਨ੍ਹਾਂ ਤੇ ਤੁਸੀਂ ਕਾਰਵਾਈ ਦੀ ਮੰਗ ਕੀਤੀ, ਅਗਰ ਨਾ ਹੋਈ ਦੀ ਫਿਰ ਅਗਲਾ ਐਕਸ਼ਨ ਕਿਆ ਹੋਊਗਾ ਸਿਰ? ਨਾ ਕਿ ਅਸੀਂ ਆਪ ਵਿਰੋਧ ਕਰਨਾ ਇਹਨਾਂ ਦਾ, ਜਿੱਥੇ ਇਹਨਾਂ ਦਾ ਪ੍ਰੋਗਰਾਮ ਅਸੀਂ ਹੋਣੇ ਨਹੀਂ ਦੇਣਾ। ਅਸੀਂ 11,000 ਰੁਪਏ ਨਾਮ ਵੀ ਰੱਖਿਆ ਹੋਇਆ ਵੀ ਜਿਹੜਾ ਸਾਨੂੰ ਦੱਸੇਗਾ ਵੀ ਫਲਾਣੀ ਜਗ੍ਹਾ ਦਾ ਪ੍ਰੋਗਰਾਮ ਆ, ਜਿੱਥੇ ਪ੍ਰੋਗਰਾਮ ਹੈਗਾ ਅਸੀਂ ਵਿਰੋਧ ਕਰਾਂਗੇ, ਪਹਿਲਾਂ ਅਪੀਲ ਕਰਾਂਗੇ ਜਿਹੜਾ ਪ੍ਰੋਗਰਾਮ ਕਰ ਰਿਹਾ ਕਰਵਾ ਰਿਹਾ ਵੀ ਇਹਨੂੰ ਨਾ ਕਰੋ, ਕਿਸੇ ਹੋਰ ਸਿੰਗਰ ਨੂੰ ਕਰ ਲਓ, ਕਿਉਂਕਿ ਜਿਹੜਾ ਤੁਸੀਂ ਪੈਸਾ ਲੈ ਰਹੇ ਹੋ ਦੇਸ਼ ਤੋਂ ਕਮਾ ਰਹੇ ਹੋ, ਦੇਸ਼ ਦੇ ਖਿਲਾਫ਼ ਤੁਸੀਂ ਖਰਚੋਗੇ, ਦੇਸ਼ ਦੇ ਖਿਲਾਫ਼ ਬੋਲੋਗੇ, ਕਿਤੇ ਨਾ ਕਿਤੇ ਸਾਰੀ ਈਡੀ ਤੋਂ ਜਾਂਚ ਹੋਣੀ ਚਾਹੀਦੀ ਹੈ। ਇਹ ਕਿਤੇ ਨਾ ਕਿਤੇ ਸੀ ਬੜੀ ਜਾਂਚ ਦਾ ਵਿਸ਼ੇ ਕਿ ਗੁਰਬੰਸ ਮਾਨ ਸਿੰਘ ਪੰਨੂ ਵਰਗੇ ਜਿਹੜਾ ISI ਦੇ ਪਾਲਤੂ ਕੁੱਤੇ ਨੇ ਉਹਨਾਂ ਨਾਲ ਕਿਤੇ ਮਿਲੇ ਤਾਂ ਨਹੀਂ ਹੋਏ।